जाओ दोस्तों, बूटे लाने की शुरुआत करी इस कनाल तो अब जरा टोए पटाए ने शाम तक सैट करके फिर पानी नाल भरेंगे। आज तेरा मित्र जुड़ जाऊ लवेंगे रह दोस्तों मित्रों तो कि बूटे लाइए तो किन्नी वैसे तो पूछा जी मैं 10 बजे 10 की थान छे आप दोनों साइडा तो सारे दोस्तों मित्रों को राय लवेंगे भी किहड़े बूटे लाइए जोड़ा अपने इधर पंजाब भी कामयाब ने वधिया फलदार बूटे। अज आप जे हत्थी पटाने टाइम वध लगता एक तो एक कहते भी 3 फुट रखिए आप 5 फुट टोआ पट रहे हैं 5 फुट पट के 2 फुट आप पावे उपरों मिट्टी के रेह बिच बर्मिंग पोस्ट तुम देख सकते हो टोआ पूरा मलाई बना आता बच्चों थोड़ा जहा इन रखियो जी आई वाह वाह ओके जी आ जाओ मित्रों कर दो शेयर करा जो होर दोस्त मित्र वध तो वध असल नेचर ना जुड़िए जिन्ना क आप कर सकते हैं वध तो वध चाहे पिंडां च चाहे शहरां च चाहे गलियां च चाहे घरे चाहे खेत जिहदे कोल जिन्ना सरदा आप उन्ना क लाइए जरूर जिन्हें भी दोस्त मित्र जुड़े ना एक जरूर दस दो भाई कि यार किहड़े बूटे लाइए वधिया तू तो एक यूनिवर्सिटी की मतलब बुक आती है वो हिसाब न मैं देखा पर काफ़ी बूटे यह जे जो मैं लगता भी अपने चलने नहीं पानी साढ़े नहरी तो है नहरी अवेलेबल है अपना 29 फुट थान सी जी इधर 9 फुट छड़े आप तही वाले पासे विचाले 10 फुट छड़िया तो इधर भी 8-9 फुट छड़े आप इतने मतलब एक होर आऊगी लैन देख लिए भी जमा सीधे बजी जाते कि थोड़ा जहा इधर लगता चलो 1.5 फुट आप बधावे टोए होर आप पट के वो सैट करा हजे अल मीह करके ना पहले टोए पटन का टाइम थोड़ा जहा रह गया। हाँ जी हाँ बी संजना अंब नींबू हाँ जी हाँ बई बराड़ सराम वाला बई किरनी चाहल साहिब सिंह पन्नू शेयर कर दो बी बात बात दोस्त मित्र प्रेरित हो हर कोई लाने हर कोई बंदा यार बूटे लावे अपने नेचर नाल जुड़िए कनाल नाल कोई फर्क ज़्यादा पैंदा नहीं 8000 रुपये ठेका बनता साल का जिहड़े कोल वधिया जमीन अपने को नॉर्मल से किन्ने है पर बहुत लोगों ने 100-100 किला अजे आप दसवंधी काढ़ दी जी 1-2 किले लाइए कमाने नहीं आप लाने आप लावे सह वधिया तरीके बाग वधिया बन गया देवर है आज तो रुचि ठीक है टोए बनाने भाई का सारे बूटे हो जाने भाई धन्यवाद टूर ये आप 5 फुट पटाना जी एक बार टोआ 2 फुट आप तो वधिया मिट्टी ना भरा मतलब 3 फुट का टोआ जो पढ़िया भी 3 फुट टोआ डूंगा 3 फुट चौड़ा होना चाहिए तो 1.5-2 फुट पड़ता फुट आप साइडा तो करा मतलब 3 फुट आप कर लाँगे। हाँ जी सारे फलदार लाने बई जी रणवीर भंगड़े वाला बई सारे फलदार सोचे जी दूजे तो आप जो तुम सामने अपनी पही तो देख सकते हो डेका वगैरह लगिया हुई कोठे को इधर कोठे को इधर भी अपने डेका है कुछ परों कही भी बाहन खाली नहीं बाहना च नहीं है कोई भी दरख्त नहीं है डेक आ गई अपनी सारे साइडा साइडा तो आप ला रहे हैं पही तो चलो कितना कितने है पर खेत जो तुम किसी ने भी देखो है ना मेरे आप भी नहीं है
ਇੱਦਾਂ ਦੇ ਰੁੱਖ ਵੀ ਦੇ ਰਹੇ ਹਾਂ ਜੀ। ਸਿੱਧੂ ਬਾਈ ਗੁਰਿੰਦਰ ਸਿੰਘ ਮਾਨ ਅਕਰ ਜੀ ਅਤੇ ਨਾਇਕ ਸਿੰਘ ਬਾਈ ਸਾਰੇ ਮਿੱਤਰਾਂ ਦਾ ਧੰਨਵਾਦ ਕਰਦੇ ਅਤੇ ਰਹਿ ਜੂਰ ਦਿਓ ਬਾਈ, ਕੋਈ ਵੀ ਕਿਸੇ ਨੇ ਲਾਇਆ ਹੁੰਦਾ ਤਾਂ ਆਪਾਂ ਵੇਟ ਵੀ ਕਰ ਲਾਂਗੇ ਕਿਸੇ ਨੇ ਵੀ ਲੇਹ ਟੈਸਟ ਲਾਇਆ ਹੁੰਦਾ ਸਾਲ ਦੋ ਸਾਲ ਪਹਿਲਾਂ ਕਨਾਲ ਜਾਂ ਕਿੱਲਾ ਕੋਈ ਮਤਲਬ ਵੱਧ ਜਾਏਗਾ ਕਿ ਜਿੰਨੇ ਵੀ ਫਲਦਾਰ ਬੂਟੇ ਆਪਾਂ ਕਹਿੰਦੇ ਫਲਦਾਰ ਹੀ ਲਾਉਣੇ ਆ, ਕੋਸ਼ਿਸ਼ ਆਪਣੀ ਫਲਦਾਰ ਦੀ ਆ। ਇੱਧਰ ਤਾਰਾਂ ਦੀ ਬਾੜ ਕਰ ਦਾਂਗੇ ਵਿਚਾਲੇ, ਇੱਕ ਦੋ ਸਾਲ ਤਾਂ ਸਬਜ਼ੀ ਵੀ ਹੋ ਜਾਣੀ ਆ, ਨਾਲੇ ਔਰਗੈਨਿਕ ਸਬਜ਼ੀ ਖਾਵਾਂਗੇ ਜਦੋਂ ਬੂਟਿਆਂ ਨੇ ਥੋੜ੍ਹਾ ਜਿਹਾ ਕਾਮਯਾਬ ਹੋਣਾ। ਤੋਂ ਬਾਅਦ ਤੁਸੀਂ ਦੇਖ ਸਕਦੇ 5 ਫੁੱਟ ਹੋ ਗਿਆ ਜੀ, ਇਹ 2 ਫੁੱਟ ਭਰਾਂਗੇ ਆਪਾਂ ਟੋਟਲ 'ਚੋਂ ਉੱਪਰਲੀ ਮਿੱਟੀ ਪਾ ਕੇ। ਇੱਕ ਤਾਂ ਮੀਂਹ ਹੈ ਕਿ ਵਾਹਵਾ 10 ਦਿਨਾਂ ਦਾ ਪਈ ਜਾਂਦਾ ਪਾਣੀ ਖੜ੍ਹਾ, ਇਹ 'ਚ ਸੁੱਕਿਆ ਹੈ ਨੀਗਾ। ਗੁਰਪਾਲ ਝਾਨ ਬਾਈ ਜੀ ਗੁੱਡ ਜੋਬ, ਹਰਮਨ ਗੁੱਲ ਗੁੱਡ ਜੋਬ ਬਰੋ, ਗੁਰਦੀਪ ਮਾਨ ਗੁੱਡ ਵਰਕ ਬਾਈ ਧੰਨਵਾਦ ਜੀ। ਬਸ ਸਾਰੇ ਮਿੱਤਰ ਆਪਾਂ ਕੋਸ਼ਿਸ਼ ਕਰੀਏ, ਹਰ ਬੰਦਾ ਕਹਿੰਦੇ। ਮੈਂ ਗੁਰਮੀਤ ਸਿੰਘ ਝਵਾਲ ਜੀ ਦੀ ਇੱਕ ਵੀਡੀਓ ਪਾਈ ਸੀਗੀ ਮੇਰੇ ਦੂਜੇ ਚੈਨਲ 'ਤੇ, ਉਹ ਬਹੁਤ ਜ਼ਿਆਦਾ ਪ੍ਰੇਰਿਤ ਕਰਦੇ ਨੇ। ਉਹ ਕਹਿੰਦੇ ਆਪਾਂ ਨੂੰ 6 ਬੂਟੇ ਆਪਾਂ ਨੂੰ ਲਾਈਫ 'ਚ ਆਕਸੀਜਨ ਵਾਸਤੇ ਚਾਹੀਦੇ ਆ, ਪਰ ਉਹ ਰੁੱਖ ਚਾਹੀਦੇ ਨੇ ਅਤੇ ਜੇ ਆਪਾਂ ਫਲਦਾਰ ਲਾਉਣੇ ਆ ਫਿਰ ਤਾਂ 10-15 ਚਾਹੀਦੇ ਨੇ। ਇਸ ਕਰਕੇ ਆਪਣੇ ਐਸਟੀਮੇਟ ਆਪਾਂ ਹੁਣ ਗਿਣ ਵੀ ਲੈਂਦੇ ਘਰ ਹੈਗਾ ਗੇੜਾ ਵੀ ਕਿੰਨੇ ਬਣਦੇ ਨੇ, ਉਸ ਹਿਸਾਬ ਨਾਲ ਆਪਾਂ ਵੀ ਪਰਿਵਾਰ ਜੋਗਰੇ ਤਾਂ ਲਾਈਏ ਘੱਟੋ ਘੱਟ। ਜੇ 4 ਜੀਆਂ ਤਾਂ 40 ਬੂਟੇ ਤਾਂ ਆਪਣੇ ਕੋਲ ਹੋਣੇ ਚਾਹੀਦੇ, ਜਿਹੜੇ ਆਪਾਂ ਆਪ ਵੀ ਲਾਈਫ 'ਚ ਲਾਏ ਨੇ, ਜਿਹੜੇ ਪਹਿਲਾਂ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਉਹ ਪਾਵਾ ਕੱਟੀਏ ਨਾ ਉਹ ਉਹੀ ਰਹਿਣ। ਕਾਕੂ ਹੀਰਾ ਧੰਨਵਾਦ ਬਾਈ ਸਾਰਿਆਂ ਦਾ, ਸ਼ੇਅਰ ਕਰ ਦਿਓ ਬਾਈ, ਵੱਧ ਤੋਂ ਵੱਧ ਦੋਸਤ ਮਿੱਤਰ ਪ੍ਰੇਰਿਤ ਹੋ ਜਾਣ। ਜਾਂ ਸਾਰੇ ਵੀਰ ਜਿਹੜੇ ਜੁੜੇ ਹੋਏ ਨੇ, ਇੱਕ ਇੱਕ ਦੋ ਦੋ ਦਰੱਖਤ ਜ਼ਰੂਰ ਲਾਓ ਬਾਈ, ਤਾਂ 6 ਦਰੱਖਤ ਕਹਿੰਦੇ ਬੰਦੇ ਨੂੰ ਜਨਮ ਤੋਂ ਲੈ ਕੇ ਸੇਵਾ ਤੱਕ ਜਾਣ ਲਈ 6 ਦਰੱਖਤਾਂ ਦੀ ਕਹਿੰਦੇ ਆਕਸੀਜਨ ਅਤੇ ਲੱਕੜ ਆਪਦੇ ਨਾਲ ਵਰਤਦਾ। ਇੱਕ ਬੰਦੇ ਨੂੰ 6 ਦਰੱਖਤ ਜ਼ਰੂਰ ਚਾਹੀਦੇ ਨੇ ਬਾਈ। ਅੱਗੇ ਆਪਣਾ ਉੱਧਰ ਕੋਠਾ ਰਹਿ ਗਿਆ, ਅੱਗੇ ਆਪਾਂ ਇਹ ਸੋਚਿਆ ਜੀ ਆਹ ਥੋੜ੍ਹਾ ਜਿਹਾ ਇੱਧਰੋਂ ਮੁੜ ਲੈਣ ਦਿਓ ਟਰੈਕਟਰ ਨੂੰ, ਇੱਕ ਵਾਰ ਭਾਈ ਨੂੰ ਦੱਸਣਾ ਪਊ ਇੱਧਰੋਂ, ਤੁਹਾਨੂੰ ਸਾਰਾ ਦੱਸਦੇ ਹਾਂ ਅੱਗੇ ਦਾ ਆਪਣਾ ਪਲੈਨ ਵੀ ਕੀ ਰੱਖਾਂਗੇ, ਕਿਉਂਕਿ ਦੋਸਤ ਮਿੱਤਰ ਬਹੁਤ ਆਉਂਦੇ ਆ ਮਿਲਣ, ਲੜਕਾ ਬੈਠਣ ਨੂੰ ਆਪਣਾ ਬਣ ਜੂਗਾ। ਨਾਲੇ ਕੁਦਰਤੀ ਗੋਦ ਇੱਕ ਭਟਾਲ ਕਲਾਂ ਤੋਂ ਬਹੁਤ ਵਧੀਆ ਇੱਕ ਸੰਸਥਾ ਜੀਓ ਅਤੇ ਜਿਉਣ ਦਿਓ, ਉਹ ਬਹੁਤ ਮਤਲਬ ਵੀਰ ਹੋਰੀ ਬੂਟੇ ਲਾਉਂਦੇ ਨੇ, ਸ਼ਾਇਦ ਜਿੱਦੇ ਲਾਏ ਤਾਂ ਉਹਨਾਂ ਨੂੰ ਬਾਈ ਉਹਨਾਂ ਨੂੰ ਬੁਲਾਵਾਂਗੇ ਜੀ, ਬਲਕਾਰ ਵਰਗੇ ਮੋਹਣੇ ਹੋਰੀ ਵੀਰ ਨੇ ਬਹੁਤ ਵਧੀਆ ਕੰਮ ਕਰਦੇ ਉਹ ਲਾਈਟ ਲਿਵ ਐਂਡ ਜੀਓ ਐਂਡ ਜਿਉਣ ਦਿਓ ਵੀ, ਇਹਨਾਂ ਦੀ ਨਾ ਇੱਕ ਸੰਸਥਾ ਹੈ। ਝੋਨੇ ਭਾਈ ਐਕਟ ਨਹੀਂ ਕਰਕੇ ਵਧੀਆ ਨੇ, ਨਾਲ ਝੋਨਾ ਵੀ ਦਿਖਾ ਦਈਏ ਨਰਮਿਆਂ ਦਾ, ਸਾਡਾ ਬੁਰਾ ਹਾਲ ਹੈ ਇੱਧਰ, ਨਾਲ ਸਾਡੇ ਨਰਮਾ ਹੁੰਦਾ ਏਰੀਆ ਸਾਡਾ ਜੀ, ਇਹ ਆਪਣੇ ਖੇਤ ਬਾਈ ਕਿਹੜੇ ਬੂਟੇ ਲਾ ਕੇ ਬਾਈ। ਹਾਂਜੀ ਬਾਈ ਫਲਦਾਰ ਹੀ ਲਾਵਾਂਗੇ ਜੀ ਸਾਰੇ। ਗੁਰਪ੍ਰੀਤ ਚਹਿਲ ਗੁੱਡ ਬਾਈ ਧੰਨਵਾਦ ਜੀ, ਕਿਸਾਨ ਸਿੰਘ ਬਣਾ ਵਾਲੀ ਧੰਨਵਾਦ ਬਾਈ, ਸਾਰੇ ਫਲਦਾਰ ਬੂਟੇ ਲਾਵਾਂਗੇ ਜੀ। ਕੋਸ਼ਿਸ਼ ਇਹ ਰੱਖੀ ਆ ਕਿ ਦੂਜਾ ਤਾਂ ਬਾਈ ਹੋਰ ਕਿਤੇ ਵੀ ਲਾ ਦੇਣਾ, ਚਲੋ ਹੁਣ ਇਹ ਖਾਲੀ ਥਾਂ 'ਤੇ ਫਲਦਾਰ ਇਕੱਠੇ ਬੂਟੇ ਲੱਗ ਜਾਣਗੇ, ਇੱਕ ਦੂਜਾ ਜਗ੍ਹਾ ਸਪੇਸ ਵੱਧ ਮੰਗਦਾ ਜੀ, ਆਪਾਂ ਵੱਡਾ ਬੂਟਾ ਲਾ ਦਈਏ ਫਿਰ ਆਲੇ ਦੁਆਲੇ ਨੂੰ ਨੁਕਸਾਨ ਪਹੁੰਚਦਾ, ਵਾਹਣ ਵਾਲਿਆਂ ਨੂੰ ਫਿਰ ਔਖਾ ਹੋ ਜਾਂਦਾ, ਅੱਗੇ ਉਹ ਆਪਾਂ ਵਧਾਵਾਂਗੇ। ਬਾਈ ਮਾਨ ਸਿੰਘਾਪੁਰ ਹੋਰਾਂ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਹੋਇਆ ਪਿੰਡ ਝੰਡੂ ਕੇ ਜ਼ਿਲ੍ਹਾ ਮਾਨਸਾ ਦੇ ਵਿੱਚ, ਇਹਨਾਂ ਨੇ 2-3 ਜੰਗਲ ਲਾਏ ਨੇ ਪਿਛਲੇ ਕਾਫੀ ਟਾਈਮ ਤੋਂ, ਇਹ ਕੰਮ ਕਰ ਰਹੇ ਨੇ ਬਾਈ ਹੋਰ, ਅਤੇ ਇਹਨਾਂ ਕੋਲੋਂ ਵੀ ਜ਼ਰੂਰ ਰਾਏ ਲਵਾਂਗੇ ਬਾਈ ਹੋਰਾਂ ਤੋਂ, ਮਤਲਬ ਸਾਰਿਆਂ ਨੂੰ ਪੁੱਛ ਕੇ ਲਾਵਾਂਗੇ ਜੀ। 5 ਦਿਨ ਮੈਂ ਇਹੀ ਲੇਟ ਮਹਾਂ ਚਾਹੇ ਲਾ ਲਈਏ ਪਰ ਲਾਵਾਂਗੇ ਪੁੱਛ ਕੇ। ਟਰੈਕਟਰ ਵੀ ਥੋੜ੍ਹਾ ਜਿਹਾ ਆਏ ਨੂੰ ਕਰ ਲੈ, ਜਿਹੜਾ ਖੋਬਦਾ ਤਾਂ ਨਹੀਂ
ओके ओके है जी, शोरा गरेवाल धन्यवाद भाई जी, शेयर कर दो भाई यार मित्रों नाल, वध तो वध आही लिख के करो भी सारे लाओ वो चीज़ आप बहुत शेयर कर दें, पर इस तरह की जो किसी का कोई अपने नाल पूजे बहुत ज़्यादा नहीं भाई जी ना, दो फुट आप भरा भाई मिट्टी है ना इस साइड से करके आ मिट्टी हूँ आप एक गिणते हैं बूटे ना थोड़ा दसते हैं एक की प्रोजेक्ट ये भाई है जी ना पौने दो फुट टोआ ये सारी मिट्टी साइड से करके थल्यों तीन फुट मंगू कर दिता जरा जमा नीचे वाला वो तीन देख सकते ये सब्बन जही ना आप टोए तीन फुट रखने तीन फुट चौड़े तीन फुट नीचे जोड़ा दो फुट मिट्टी आप साइडा तो पावे वजिए मिट्टी आ उपरली बजाऊ मिट्टी कह सकते हैं आप रेह वगैरह पा के बर्मी फिर इनू रूटावेट लगावे सारे से फिर इनू पानी ना भरा भाई जी मिट्टी है वह दब जूगी अपना ढाई तो तीन फुट टोआ रह जूगा मतलब आप टोआ जोड़ा मेन वो ढाई तो तीन फुट रखना तो करके पाँच फुट पटा रहे हैं जी भी दो फुट आप उपरली मिट्टी पा के मिक्स करके सारा रखिए एक बार आप गिन भी लें भी किन्ने लग जाएंगे अपने एक दो तीन चार पाँच छे सत्त अठ नौ दस ग्यारह बारह तेरह चौदह पंद्रह सोलह सतारह अठारह उन्नी उन्नी दुनिया अठत्ती बूटे लग जाएंगे बई जी बस जिम्मे आप चाली सोचा सी उन्नी टोए बनते हैं की हाल भी वधिया जी वधिया ते चाली बूटे अपने एवरेज इतने लग जाएंगे इधरों सोचा भी जिधर डेक है इधरों आप दस फुट होर छड़ांगे हूँ टोआ तो पटा लिया उरे छोटा जा क्योंकि डेक की छां वैसे तो इतों तक आँदी है क्योंकि फिर इन्हें नुकसान करना इधरों आप ही छड़ लाँगे फिर अगे जो कल सुखना वधिया रहना किले ही सोचा आप तब्दील करना पूरा कुदरती उत्ते रखना उत्थे तक जिते अपना सामने तुसीं कोठा देख रहे हो एक किले च ना दूजे च फिर सारे बाग मूंग कर देंगे जां दूजे रुख लावांगे कुदरती कोई भी टालियां वगैरह तो फिर वो रुख आप सारे अगे लावांगे जो प्रोजेक्ट इस हिसाब नाल रखिया वो इत्थों थां छड्डे आपां तरों थले दी पैपां पाईआं होईआं ने आ तड़के निशानियां लाईआं सीगीआं वी पैप आउंदी कि ना इत्थे जमा आउंदी सी उरों छड्ड के आपां बिजली पही कर लांगे इक तरां दी ते नाले अपना जोड़ा किला गा तो आप सारे ही लावे एक बार ये पास हो जाए एक साल आए तो मेहनत करी क्योंकि जे बाले मित्र कह मैंने यार भी बद ला लीए फिर बद च ना अपना सवने भी नहीं जॉब भी कर दें आप यूट्यूब फेसबुक का भी कम आता पता भी आप तरीके ना सामभ सके चंगा भी आप घट चेर शुरुआत करिए अगे बई सारे दोस्त मित्र रह दौ कोई ना कोई जो हों प्रोजेक्ट ठीक है अपना थोड़ा गिला ट्रैक्टर है जो भी तंग हों इना स्पेस रह जूगा जी बचाले हूँ आप देख लिए दस फुट टोए तो टोआ अपना दस सवा दस फुट तक मिनके लाए ने इधरों नौ फुट छड़े आप पही वाली साइड क्योंकि कल पही वाले राहदार भी नहीं तंग करने बड़ा बहुत बच्चे कह दें भी इधरों नेड़े कर लेंगे पर आप तिने बजे स्पेस छी इधर अपनी आप ही बैठी है ये आप जो बूटे बड़े होने उदों बधा के चाहे आप लैन ला लीए चाहे आप अगे वास्ते बधा लीए कम जे इधरों छेक फुट मंग खांग अगे जाके अठ बन जाना ये तो फिर बट टेढ़ी लिंगी है जमीन रब न भी बेनती है भी मीह जा पाई रख पानी की बच लूंगी जो झोने देख लो मतलब हो गए ने अठ नौ दिन मोटर चलियां पानी खड़ा गा तो दो तीन मीह जो होर पा दे बड़े जिनी पानी की बचत हो गई उन्नी चंगा है कुदरत बचाई है असल शेयर करी चलो भाई सारे दोस्तों मित्रों आही लिख के करो भी वध तो वध भाई इस तरह के पाले करिए आप साझिया थावे तो करिए जिन्हां मित्रां कोले होंदा ते अगे आपां जिद्दे लाए जो ते जो भी संस्था वधिया ने उन्हां नूं बुलावांगे क्योंकि उन्हूं देख के कई मित्र खर्चे वल्लों सोच जांदे चलो आपां सुख नाल जॉब करदे आं ते उह खर्चा भी करदियां ने संस्थावां जिहड़ियां आप बूटे लाउंदियां सारा कुछ
उन्हां दा भी आपां रूबरू करावांगे ते झंडूक वाले वीर पटालकर वाले वीरां दी वीडियो बना के जरूर पावांगे तुहाडे नाल साझी करांगे तां जो भी जे किसे चरणजीत सिद्धू बई वधिया जी वधिया बई बिलकुल वधिया है कमाल दा जी ਪਈ ਤੋਂ ਲੈ ਕੇ ਵੱਟ ਤੱਕ ਖਿੱਚ ਜਾ ਕੇ ਤਰੀਕੇ ਨਾਲ ਤਿੰਨ ਲਾਈਨਾਂ ਬਣਾਉਣੀਆਂ ਜੀ ਤਿੰਨ ਬਈ ਉਹ 'ਚ ਨਾ ਫਿਰ ਰੂਟਾਵੇਟਰ ਵਗੈਰਾ ਨਹੀਂ ਵੱਜਦਾ ਟੱਕ ਵਗੈਰਾ ਵਾਲਿਆਂ ਨੂੰ ਫਿਰ ਸਪਰੇ ਕਰਨੀ ਪਊ ਫਿਰ ਉਹਦੇ ਨਾਲ ਬੂਟਾ ਨੂੰ ਨੁਕਸਾਨ ਆ ਅਤੇ ਸਪਰੇ ਬੈਠੀ ਨਹੀਂ ਆਪਾਂ ਉਹ ਜਾਣੀ ਕਿ ਰੱਖਣਾ ਇਹਦੇ ਵੀ ਆਪਣਾ 8 ਫੁੱਟ ਦਾ ਰੂਟਾਵੇਟਰ ਹੁੰਦਾ ਅਤੇ 8 ਤੋਂ 10 ਤਿੰਨੇ ਪਾਸੇ ਆਪਣਾ 8-8 ਫੁੱਟ ਰਹਿ ਜੂਗਾ ਜੀ ਇਹਦੀ ਆਪਣਾ ਇੱਧਰ ਨੂੰ 10 ਫੁੱਟ ਹੈ ਤਾਂ ਵੀ ਰੂਟਾਵੇਟਰ ਲੱਗ ਜੂ ਇੱਧਰ ਨੂੰ ਵੀ ਲੱਗ ਜੂ ਵੀ ਟਰੈਕਟਰ ਲੰਘਦਾ ਕਰ ਦਾਂਗੇ ਆਪਾਂ ਅਤੇ ਇੱਧਰੋਂ ਆਪਾਂ ਘੱਟ ਛੱਡਿਆ ਥਾਂ ਕਿਉਂਕਿ ਇਹ ਤਾਂ ਜਦੋਂ ਨੂੰ ਸਾਲ ਹੋਊਗਾ 1 ਸਾਲ ਤਾਂ ਆਪਾਂ ਟਪਾਵਾਂਗੇ ਉਸ ਤੋਂ ਬਾਅਦ ਇੱਧਰ ਨੂੰ ਪਈ ਵੱਟ ਥੋੜ੍ਹੀ ਜਿਹੀ ਵਧਾ ਲਾਂਗੇ ਅੱਜ ਤਾਂ ਦੇਖੋ ਕਟਾਰਾਂ ਤਾਂ ਪਹੁੰਚਣ ਲੱਗ ਗਈਆਂ ਜੀ ਆਪਾਂ ਟਰੱਕ ਲਾਏ ਵੀ ਨਹੀਂ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਅੱਗੇ ਆਪਾਂ ਨੂੰ ਥੋੜ੍ਹਾ ਇੱਧਰ ਨੂੰ ਰੱਖਿਓ ਜੀ ਇਹ ਨਿਸ਼ਾਨੀਆਂ ਲਾਈਆਂ ਹੋਈਆਂ ਜੀ ਆਪਾਂ ਥੋੜ੍ਹਾ ਜਿਹਾ ਬੈਕ ਇੱਥੇ ਜੀ ਓਕੇ ਆ ਜੀ ਜੇ ਕੋਈ ਹੋਰ ਮਿੱਤਰ ਬਾਈ ਲਾਉਂਦਾ ਹੁੰਦਾ ਤਾਂ ਦੱਸ ਦਿਆ ਕਰੋ ਵੀਡੀਓ ਫੋਟੋਆਂ ਪਾ ਦਿਆ ਕਰੋ ਆਪਾਂ ਨੂੰ ਕੋਈ ਚੱਕਰ ਨਹੀਂ ਕੋਈ ਜੇ ਦੋਸਤ ਮਿੱਤਰ ਨਾਲ ਇਹ ਕੰਮ ਵਧੀਆ ਕਰਦਾ ਤਾਂ ਜ਼ਰੂਰ ਆਪਣੇ ਨਾਲ ਸ਼ੇਅਰ ਕਰ ਦਿਆ ਕਰੋ ਅਤੇ ਮਾਨ ਬਾਈ ਹੋਰੀ ਨੇ ਝੰਡੂਕਿਆਂ ਤੋਂ ਮਿੱਤਰ ਨੇ ਉਹਨਾਂ ਦੇ ਕੋਲ ਜਾ ਕੇ ਆਉਣਾ ਬਾਈਆਂ ਕੋਲ ਦਿੱਤੀ ਹੋਇਆ ਹਾਂਜੀ ਸਰਪੰਚ ਸਾਹਿਬ ਕਹਿੰਦੇ ਆਪਾਂ ਜੰਗਲ ਬਣਾਉਣਾ ਬਾਈ ਬਿਲਕੁਲ ਦਵਾਂ ਜੰਗਲ ਬਣਾਵਾਂਗੇ ਮਾਨ ਸਿੰਘਾਪੁਰ ਬਾਈ ਕਹਿੰਦਾ ਨਾ ਬਾਈ ਜੀ ਕਿਸੇ ਵੀਰ ਨੇ ਨਿੱਜੀ ਜ਼ਮੀਨ ਪੰਚਾਇਤਾਂ ਨੇ ਕਲਪਾਂ ਨੇ ਸਾਂਝੀਆਂ ਸਾਂਝੇ ਜੰਗਲ ਲਾਉਣੇ ਹੋਣ ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ ਵੱਲੋਂ ਬੂਟਿਆਂ ਦੀ ਸੇਵਾ ਫਰੀ ਡਿਲੀਵਰੀ ਕੀਤੀ ਜਾਊਗੀ ਟ੍ਰੇਨਿੰਗ ਸਾਰਾ ਸਾਲ ਦਿੱਤਾ ਜਾਵੇਗਾ ਜੀ ਮਾਨ ਸਿੰਘਾਪੁਰ ਧੰਨਵਾਦ ਬਾਈ ਮਾਨ ਸਿੰਘਾਪੁਰ ਬਾਈ ਮਾਨ ਟ੍ਰੇਨਿੰਗ ਮੈਂ ਵੀ ਲੈਣੀ ਆ ਸਾਥੋਂ ਅਤੇ ਲਵਾਂਗੇ ਰਾਇ ਸਾਥੋਂ ਸਾਰੀ ਜੇ ਆਪਣੇ ਬੂਟੇ ਸਾਰੇ ਕਾਮਯਾਬ ਹੋਣ ਅਗਲੇ ਸਾਲ ਨੂੰ ਆਪਾਂ ਇੱਥੇ ਲਾਈਵ ਹੋਇਆ ਕਰੀਏ ਅਤੇ ਖੇਤ ਬੈਠ ਕੇ ਗੱਲਾਂ ਬਾਤਾਂ ਕਰੀਏ ਆਪਣੇ ਬੂਟੇ ਆਪਣੇ ਨਾਲ ਗੱਲਾਂ ਕਰਨ ਕੁਦਰਤ ਆਪਣੇ ਨਾਲ ਗੱਲਾਂ ਕਰੇ ਠੀਕ ਹੈ ਜੀ ਇੱਧਰ ਵੀ ਸਾਫ਼ ਸੁਥਰਾ ਹੀ ਆ ਹਾਂ ਨਿਸ਼ਾਨੀਆਂ ਸਹੀ ਲੱਗੀਆਂ ਨੇ ਥੋੜ੍ਹਾ ਜਿਹਾ ਲੱਗਦਾ ਚਲੋ ਠੀਕ ਹੈ ਜੀ ਕੇਵਲ ਹਰੀ ਕਾਰਡ ਧੰਨਵਾਦ ਬਾਈ ਸਾਡੇ ਡਾਇਰੈਕਟਰ ਸਾਹਿਬ ਬਹੁਤ ਸੋਹਣਾ ਲਿਖਦੇ ਮੁੰਡਾ ਕੇਵਲ ਕੁਦਰਤ ਵੀ ਲਿਖੀ ਇੱਕ ਹੁਣ ਵਧੀਆ ਕਿਰਤਾ ਲੋਕਾਂ ਨੂੰ ਮੋਟੀਵੇਟ ਕਰੀ ਤੇਰੀਆਂ ਕਿਰਤਾਂ ਬਹੁਤ ਸੁਣਦੇ ਲੋਕ ਬਹੁਤ ਸੋਹਣਾ ਲਿਖਦੇ ਹਨ ਥੋੜ੍ਹਾ ਅਤੇ ਮਾਣ ਹੋਰਾਂ ਨਾਲ ਬਾਈ ਹੋਰਾਂ ਨਾਲ ਗੱਲ ਕਰ ਸਕਦੇ ਹੋ ਅਤੇ NGO ਅਤੇ ਜਿਉਣ ਦੋ ਬਾਈ ਪਟਾਲ ਕਲਾਂ ਤੋਂ ਨੇ ਹੋਰ ਕਾਫੀ ਸਮਾਜਿਕ ਸੰਸਥਾਵਾਂ ਨੇ ਜੋ ਦਾਨੀ ਵੀਰ ਨੇ ਇਹਦੇ ਬਾਰੇ ਜਾਗਰੂਕ ਕਰਦੇ ਨੇ ਕਿਉਂਕਿ ਇੱਕ ਵਾਰ ਆਪਾਂ ਰਣਜੀਤ ਬਾਈ ਜੀ ਸਾਡੇ ਇਹਨਾਂ ਨੇ ਵੀ ਇਸ ਸਾਲ 500 ਬੂਟੇ ਲਾਉਣ ਦਾ ਟੀਚਾ ਰੱਖਿਆ ਸੀ ਬਾਈ ਹੋਰਾਂ ਨੂੰ ਵੀ ਉੱਥੇ ਬੁਲਾਵਾਂਗੇ ਕਿਤੇ ਬੂਟੇ ਲਾਏ ਸਾਡੇ ਬਾਈ ਰਣਜੀਤ ਮੇਰੇ ਨਾਲ ਬੈਂਕ 'ਚ ਜੋਬ ਕਰਦੇ ਨੇ ਬਾਬਾ ਤਰੱਕੀਆਂ ਵਾਸਤੇ ਬਾਈ ਜੀ ਧੰਨਵਾਦ ਬਹੁਤ ਬਹੁਤ ਮਗਰ ਆਪਾਂ ਸਾਰਿਆਂ ਨੂੰ ਪਹਿਲੀ ਗੱਲ ਤਾਂ ਜੀ ਇਸ ਤਰ੍ਹਾਂ ਦੀ ਇਨਕਮ ਬਖਸ਼ੇ ਵੀ ਬੰਦਾ ਬੂਟੇ ਲਾਵੇ ਬੰਦੇ ਕੋਲ ਟਾਈਮ ਹੋਵੇ ਬੰਦਾ ਸੋਚ ਰੱਖੇ ਨਾਲ ਕਿਉਂਕਿ ਆਪਾਂ ਹੋਰ ਸਾਰੇ ਪਾਸੇ ਉਲਝੇ ਰਹਿੰਦੇ ਹਾਂ ਪਰ ਜਿਹੜਾ ਕੁਦਰਤ ਹੈ ਆਪਾਂ ਉਹਨੂੰ ਭੁੱਲ ਜਾਂਦੇ ਹਾਂ ਅਤੇ ਪਾਣੀ ਦੀ ਬਾਈ ਮੈਂ ਬਹੁਤ ਫਿਕਰ ਕਰਦਾ ਹਾਂ ਮੈਂ ਇੱਕ ਚੀਜ਼ ਦੇਖੀ ਆ ਮੈਂ ਨਾ ਵੀਡੀਓ ਕਾਫੀ ਪਾਈਆਂ ਪਾਣੀ ਬਾਰੇ ਲੋਕ ਦੇਖਦੇ ਨਹੀਂ ਬਾਈ ਯਾਰ ਚੰਗੀ ਚੀਜ਼ ਪਤਾ ਨਹੀਂ ਕੀ ਗੱਲ ਹੈ
मैं पानी में चार तो पांच वीडियो पाई ने पानी में बचाने वास्ते लोग वो चीज़ तो गौर ही नहीं करते कोई कहते नहीं यार भी चंगी गल है तो पर पानी की बई एवं कही सामने झोना लगे मेरे वाहन की है मैं ठेके दिता ताए कहना तो चलो सारे भी लग्या हो क्योंकि अजे तक कोई विकल्प नहीं मिले मैं वीडियो भी पाई थी भी सरकार कोई विकल्प दे दी पानी का नहीं बी बाले तंग होवे क्योंकि राजस्थान वगैरह मैं जाके देखा तो जोड़े उन्होंने हालात ने वो अपने हो जाने आप जंगल वगैरह लाइए जो मैं ना यूनीवर्सिटी पढ़े जी पटियाले में उत्तर दरख्त बहुत लगे हुए हैं तो जब मैं लौंगोवाल भी सलाइट कॉलेज भी जाते रहे मित्र को जिते इतने दरख्त ज़्यादा लगे ना उत्तर ऑटोमैटिक मीह पैंदा ही रहिंदा तो आप सारे जो आप कुदरती जोड़े पहला बजुर्गों ने लाए पुराने दरख्त वो सारे पटते जो आप नवे लाई जाइए कोशिश करिए नौजवान पीढ़ी में जिन्हों को सरदा बरदा टाइम रुपया सब कुछ हैगा खेती जो वाहन है थोड़ा थोड़ा जगह छड़िए चाहे जी तुम पुरातन दरख्त लाने पिपल बोर्ड वो चाहे थोड़े थान जो दो दरख्त ला लो या इस तरह लाने थोड़ा बद थान छो इस जुड़े रहिए लेखी करो कि सारे जने इस तरह के स्टेप करते हैं ये बाबा फलदार बूटे लावांगे अच्छा हाँ और ठीक है धन्यवाद भाई हाँ जी हाँ अमरूद कोई संतरे अमरूद संतरे अंब हाँ सारे जिन्हें भी अपने फलदार चालीस बूटे लग गए लग जाएंगे हाँ ਨਾਲ ਇੱਕ ਦੋ ਸਾਲ ਜੇ ਸਬਜ਼ੀ ਲੱਗਦੀ ਲਾ ਲਾਂਗੇ ਕੁਛ ਆਪ ਵੀ ਹਾਂ ਨਹੀਂ ਬਸ ਫਿਰ ਦੇਖੀ ਜਾਊਗੀ ਹਾਂਜੀ ਹਾਂ ਅੱਠ ਵੱਜ ਕੇ ਅੱਠ ਮਿੰਟ ਹੋ ਗਈ ਆਪਾਂ ਸਵਾ ਹੋ ਜਾਣਾ ਬੈਂਕ 'ਤੇ ਚਲੋ ਪੰਦਰਾਂ ਮਿੰਟਾਂ 'ਚ ਤਾਂ ਲੱਗ ਹੀ ਜਾਣੇ ਮੁੰਡਾ ਬਸ ਰਹੀ ਥੋੜ੍ਹਾ ਜਿਹਾ ਗਿੱਲੇ ਕਰਕੇ ਟਾਈਮ ਲੱਗ ਗਿਆ ਇੱਧਰ ਨੂੰ थोड़ा जहा इधर जी बैंक वाले टाइम कोई पट के आप लंघ जाए घर न सीधा जाने बैंक कल फिर सुबह शाम मारते हैं मेहनत जी तो देख सकते हो टोआ तुम पांच फुट का टोआ गा आप दो फुट मिट्टी ये पावे तो दो फुट चौड़ा होर करना वा डेढ़ फुट होर करना हर पौधे एक पैप ला दो पैप ज़्यादातर जब तक पानी पैप से आना ठीक है जी ठीक है भाई हाँ भाई पानी नहीं ना भाई मैं ज़्यादा पैप ला लो जब मैं होने आप इतना मिट्टी चकनी है इतना खाली है तो नाल ना बना लो मैं खेतर घाट भी जी सहरी पानी अपना नाल ही है खाल है इधर तो जो खाली हाँ पहुँच पानी की लोड़ नहीं वेस्टेज कर वो मीह मूह आपे आ जाया करूँगा जो बूटे वाले थान थान पर आप सीधी एक नाली बना लेंगे इतना टोटल वो नाली राही आप तो कोशिश करा करा पानी बचे भी तो बूटे भी मिले लाइन तो सीधी लाई है भाई पूरा पक्का ड्राइवर है बागले जो बूटे हो गए तो सारे पंछी आने जी खेत मैं एक वीडियो पाऊँगा जी कलू या परसों हुशियारपुर के जंगल की 200 किले च फार्म बनाया हुआ भाई वह एंजल फार्म घूम आए मित्रां लई इन्ना क सोहना बनाया उन्होंने ना तो तुम सोच नहीं सकते भाई ना अमेरिका तो आए हैं अंकल जी की उम्र होगी 65 साल तो 200 किले के फार्म बनाया उन्होंने पूल वगैरह तो बना ले चलो थोड़ा जहाँ इनकम भी चाहिए आ पर ना तुम दिल खुश होइए तुम उ जाके आओ कभी तो उदे असी पूरा दिन उत्थे लाया मीह पवे तो उत्थे पखे तक की लोड़ नहीं रात में ए सी तक की लोड़ नहीं इन्ना टैंपरेचर का फर्क है 5 to 6 डिग्री डाउन है अपने आप जंगल के बिचों बिच 1999 देख लो उन्होंने सोचा मतलब यह जो इंसान जो मिलते हैं प्रेरित हो जाइए तो जो आप भी घर दे आप नहीं कई बार आप लगा यार किधर लावे किमें करा एक बार बंदा जरूर सोचता है कितने मत्था मारा यार किधर लावे पर
जो ये इंसान मिलते ना जो बूटे लाने या चंगी संस्थावान मिलते हैं फिर अपना ऑटोमैटिक मोटिवेट हो जाएगा। एक बार स्टैप लेना पैंता नहीं तो जो आप सोची लीए तो किसी ने नहीं लाने चाहिए। वैसे आप इन्ना लाइव कदे हो ही नहीं अब अभी लंबा समा हो गया मिला दस हमें भी पच्ची मिनट चलो दोस्त मित्र जुड़े हुए हैं अरे अपन देख के जे कोई एक बंदा भी प्रेरित हो जाए जी आप तो बहुत है जो आप 40 लाने 40 बूटे कोई होर ला दे बस तो जो कोई लाऊगा चाहे दो बूटे भी लाने भाई फोटो भेजा आप जरूर पाया करा यही चीज़ आप कोई वो नहीं देना चंगी चीज़ कोई करता है आप जरूर दोस्तों मित्र शेयर करके राजी आप भी बलजिंदर सिख हो भाई जी धन्यवाद सवर्ण सैनी जी एम एल सनी कुमार तो आए थोन भाई एक जो मेरे नाल ना कैमरे पर होंगे भाई चाचे का बेटा उन्होंने भी थोड़ा मिलाने अज लेट आया पहला हरा हरा लैन बग गया किधर वा गया पहला यह हों जी मेरे नाल कैमरे से यद नाम भी गुरी है गुरविंदर गुरी है सत श्रीकाल बुला सारे ਅਸਿਕਾ ਬਾਈ ਸਾਰਿਆਂ ਨੂੰ ਹੋ ਠੀਕ ਆ ਬਾਈ ਇਹ ਵੀ ਮੇਰੇ ਦੇ ਵਾਲੇ ਕੇ ਵਿੱਚ ਪਾਉਣਾ ਕੁਛ ਨਾ ਪੱਟ ਕੇ ਜੇ ਪਾਵਾਂਗੇ ਨਾ 2 ਫੁੱਟ ਭਰਾਂਗੇ ਇਹਨੂੰ ਸਾਈਡਾਂ ਮਿੱਟੀ ਪਾਵਾਂਗੇ ਥੱਲੇ ਸਾਈਡਾਂ ਤੋਂ ਹਾਂ ਹੋਰ ਮਿੱਟੀ ਇਹਨੂੰ ਸਾਈਡ ਤੇ ਕਰਕੇ ਸਾਈਡਾਂ ਤੋਂ ਪਾਵਾਂਗੇ ਹਾਂ ਆ ਤਾਂ ਵਾਲੀ ਮਿੱਟੀ ਰੇ ਵਾਲੀ ਪਾ ਦਾਂਗੇ ਥੋੜੀ ਰੇ ਮਿਕਸ ਕਰਕੇ 2 ਫੁੱਟ ਲਾ ਕੇ ਜੇ 19 ਬਣਦੇ ਇੱਕ ਪਾਸੇ ਉਹ ਜੇ ਛੱਡ ਤਾਂ 18 ਨੂੰ 36 ਬਣ ਜਾਣੇ ਉਹ 38 ਬਣਦੇ ਨੇ ਇੱਧਰ ਵੀ ਇੱਕੋ ਜਿਹਾ हाँ 10 बजे 10 इतों सीधा है इधरों भी इधरों बंदे पूछी कल दो यार पूछ के फिर लाऊंगे कैमें ताया ये भाई मेरे ताया जी इन्होंने करी साड़ी सारी खेती शुरू तो लेके तो इन्हें करके इत तक पहुँचे असं अज भी खेत तो ताया की कहेगा की कहेगा पहला नालों के में खेती फिर हम बड़ी सौखी ताया दसी एक्सपीरियंस भी पहला कितना काम किया बहुत कम कर थी हाँ जी हाँ कम बढ़ते हैं सारी 18 के लिए 18 ने 18 बढ़ते 18 टोका कर दे ठीक है पर ये ना लांगा लिया देखता ठीक है उदू बाद फिर रंबा आ गया ठीक है ਹੁਣ ਤਾਂ ਆਲਾ ਕਮੈਂਟ ਜੀ ਵੜ ਕੇ ਆਦਾ ਵੀ ਨਿਬੜੇਗਾ ਕੰਮ ਤੇ ਹੁਣ ਤਾਂ ਜਿੰਨੇ ਜਾ ਰਹੀ ਹੈ ਠੀਕ ਹੈ ਹੁਣ ਜੀਰੀ ਚੰਗੀ ਲਾ ਵਧੀਆ ਲੱਗਦੀ ਹੈ ਪਰ ਇਹ ਸਰਕਾਰਾਂ ਹਟਾਉਣ ਨੂੰ ਫਿਰ ਇਹ ਮਾਰ ਰਹੀਆਂ ਹਾਂ ਹੋਰ ਕੁਝ ਹੁੰਦੇ ਨਹੀਂ ਹੋਰ ਨਹੀਂ ਅਸਲ ਕੋਈ ਦਿੰਦੇ ਨਾ ਨਰਮਾ ਉਹ ਖਾਈ ਜਾਂਦਾ ਆ ਤੇਲਾ ਬਾਕੀ ਰਹਿ ਜਾਂਦੇ ਸੁੰਡੀ ਇਲਾਕੀ ਸੁੰਡੀ ਇਹ ਵਿਚਾਰਿਆਂ ਦੇ ਹੁਣ ਨਰਮਾ ਹੁੰਦਾ ਇਕੱਲਿਆਂ ਦੇ ਇਕੱਲਾ ਨਰਮਾ ਹੁੰਦਾ ਉਹ ਮਾਰੇਗਾ ਜ਼ਿਮੀਂਦਾਰ ਜਮਾ ਨਰਮੇ ਵਾਲਿਆਂ ਨੂੰ ਬਹੁਤ ਔਖਾ ਜੀ ਹਾਂ ਇਹ ਮੇਰੇ ਤਾਏ ਜੀ ਨੇ ਸਾਡੇ ਪਰਿਵਾਰ 'ਚੋਂ ਸਭ ਤੋਂ ਵੱਡੇ ਸਾਡੇ ਮਤਲਬ ਖੇਤੀ ਨੂੰ ਸਾਂਭਣ ਵਾਲੇ ਬੰਦੇ ਸਾਡਾ ਸਾਰਾ ਬਾਣ ਇਹਨਾਂ ਨੇ ਇਕੱਲਿਆਂ ਨੇ ਖੇਤੀ ਕੀਤੀ ਹੈ ਪਹਿਲਾਂ ਅਤੇ ਆਪਾਂ ਵੀ ਕਰਾਉਂਦੇ ਰਹੇ ਹਾਂ ਜੋ ਤੋਂ ਪਹਿਲਾਂ ਨਾਲ ਤਾਏ ਨਾਲ ਹੱਥ ਵਟਾਉਂਦੇ ਰਹੇ ਹਾਂ ਹੁਣ ਵੀ ਇਕੱਲੀ ਕਰ ਰਿਹਾ 18 ਕਿੱਲੇ ਹੁਣ ਵੀ 18 ਇਕੱਲੀ ਕਰ ਇਹ ਚਾਚੇ ਦੇ ਬੇਟੇ ਦਾ ਵੀ 6 ਕਿੱਲੇ ਅਤੇ ਮੇਰੇ ਵੀ 6 ਕਿੱਲੇ ਤਾਏ ਕੋਲ ਹੀ ਹੈ ਠੇਕੇ 18 ਦੇ 18 ਕਿੱਲੇ ਤਾਏ ਜੀ ਕਰਦੇ ਨੇ ਅਤੇ ਇਹ ਆਪਣਾ ਸਾਰਾ ਪਟਾ ਆ ਗਿਆ ਤਾਏ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਖੇਤੀ ਕੀਤੀ ਅਤੇ ਕਰ ਰਹੇ ਨੇ ਪੂਰੀ ਤਰ੍ਹਾਂ ਜੱਚ ਕੇ ਫਸਤਾ ਨਹੀਂ ਗਾ ਕਿਹੜਾ ਬੰਦਾ ਪੁੱਛੇ ਗੱਲੇ ਨੂੰ ਪੁੱਛਾਂਗਾ ਨਾ ਇੱਕ ਦੋ ਜਣੇ ਸਾਈਡ ਦੇ ਕਰਕੇ ਤੋਂ ਇਹੋ ਜਿਹਾ ਹੁਣ ਕਰਨੇ ਆ ਵੀ ਜਿਹੜਾ ਬੰਦਾ ਰੀਝ ਨਾਲ ਕੰਮ ਕਰ ਲੇ ਸਾਰਾ ਦਿਨ ਉਹ ਇੱਕ ਦਿਨ ਮੈਂ ਛੁੱਟੀ ਲੈ ਲੂੰਗਾ ਨਾਲ ਫਿਰ ਨਾ ਪੈਪਲ ਥਾਈ ਛੱਡਤਾ ਉੱਥੋਂ ਮੈਂ ਅੱਗੇ ਵਾਸਤੇ ਉੱਥੇ ਘੱਟ ਲਾ ਦਾਂਗੇ ਉੱਥੇ ਨਾ ਲਾਵਾਂਗੇ ਤਾਂ ਪੈਪ ਤਾਂ ਮੇਰੇ ਵਾਲਾ ਪਿਓ ਆ ਗਿਆ ਸੀ ਉਹ ਤੜਕੀ ਆ ਗਿਆ ਸੀ ਉਹ ਮੇਰੇ ਵਾਲਾ ਪਿਓ ਉਹ ਕਹਿੰਦਾ ਪੈਪ ਇੱਥੇ ਫਿਰ ਮਹਾਂ ਉਹ ਛੱਡ ਦਿੰਦਾ ਸਾਂ ਮੇਰੇ ਤਾਂ ਕੀ ਧਿਆਨ ਤੁਸੀਂ ਤੇਜ਼ੀ ਦੇ ਕੰਤੇ ਦੇ ਧਿਆਨ 'ਚ ਸੀ ਹੁਣ ਤਾਂ ਲਓ ਵੀ ਮਿੱਤਰੋ ਕਰ ਦਿਓ ਵੀਡੀਓ ਲਿਖ ਕੇ ਸ਼ੇਅਰ
ਵੀ ਵੱਧ ਤੋਂ ਵੱਧ ਬੂਟੇ ਲਾਈਏ ਅਤੇ ਆਪਾਂ ਬਾਹਰ ਰਹਿ ਕੇ 10 ਕੁ ਟੋਏ ਪਾ ਕੇ ਕਰਦੇ ਹਾਂ ਸਮਾਪਤ ਅਤੇ ਫਿਰ ਹੁੰਦੇ ਹਾਂ ਤਿਆਰ ਜਾਂਦੇ ਹਾਂ ਬੈਂਕ ਨਾਲ ਜ਼ਿੰਮੇਵਾਰੀਆਂ ਭਾਈ ਹੈਗੀਆਂ ਜੋਬ ਦੀਆਂ ਅਤੇ ਕੁਦਰਤੀ ਜ਼ਿੰਮੇਵਾਰੀ ਆਪਾਂ ਤੜਕੇ ਨਵਾ ਚੱਲੇ ਹਾਂ ਜਿਹੜੇ ਜਿਹੜੇ ਬਾਈ ਬੂਟੇ ਲਾਉਂਦੇ ਆ ਅਤੇ ਲਾਈ ਚੱਲੋ ਅਤੇ ਮਿਹਨਤ ਕਰੀ ਚੱਲੋ ਰੱਬ ਤਰੱਕੀਆਂ ਆਪੇ ਬਖਸ਼ਦਾ ਪਰ ਦੱਬੀ ਚੱਲੋ ਕੰਮ ਜਿੰਨਾ ਹੋ ਸਕਦਾ ਉਰੇ ਆਉਂਦੀ ਸੀ ਆਪਣੀ ਪੈਪ ਆ ਜਿਹੜਾ ਵੱਧ ਥਾਂ ਡੇਰ 20 ਫੁੱਟ ਛੱਡਤਾ ਆਪਾਂ ਸਾਢੇ ਕੋਈ 20 ਫੁੱਟ ਉਹਦੀ ਪੈਪ ਆਉਂਦੀ ਸੀ ਅੱਗੇ ਇੱਕ ਪੁਰਾਣੀ ਪੈਪ ਹਲੀਮ ਮੁਹੰਮਦ ਕੁੱਟੀਓ ਵੀ ਧੰਨਵਾਦ ਜੀ ਸਾਰੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਜਿਹੜੇ ਜੁੜੇ ਹੋਏ ਹੋ ਅਤੇ ਬਸ ਮੇਰੀ ਤਾਂ ਇੱਕੋ ਅਰਦਾਸ ਆ ਬਈ ਯਾਰ ਸਾਰੇ ਨਾ ਜ਼ਰੂਰ ਲਾਓ ਚਾਹੇ ਇੱਕ ਬੂਟਾ ਲਾਓ ਦੋ ਲਾਓ ਕੋਈ ਵੀ ਦਰਖਤ ਲਾਓ ਕਿਸੇ ਵੀ ਤਰ੍ਹਾਂ ਦਾ ਲਾਓ ਆਪਾਂ ਅਤੇ ਦੂਜੀ ਗੱਲ ਇੱਕ ਉਹਦੀ ਨਾ ਯੂਨੀਵਰਸਿਟੀ ਦੇ ਮੈਂ ਉਹ ਪੜ੍ਹੀ ਸੀਗੀ ਵੀ ਔਰਗੈਨ ਖਾਣਾ ਗੁੱਜੀ ਆਪਾਂ ਜਿਵੇਂ ਦੁੱਧ ਵੀ ਆਪਦਾ ਹੋਵੇ ਅਤੇ ਸਬਜ਼ੀ ਵੀ ਆਪਦੀ ਹੋਵੇ ਉਹ ਵੀ ਆਪਾਂ ਜ਼ਰੂਰ ਕਰਿਆ ਕਰੀਏ ਨੰਦਾ ਹਰਦੇਵ ਹਾਂਜੀ ਵੈਰੀ ਗੁੱਡ ਵੀਰ ਜੀ ਧੰਨਵਾਦ ਬਾਈ ਜੀ ਬਾਈ ਜੀ ਮੇਰਾ ਨੰਬਰ ਲਿਖ ਲਿਓ 98780-6703 ਅਤੇ 38 ਬੂਟੇ ਬਣਦੇ ਬਾਈ ਫਲਾਂ ਵਾਲੇ ਸਾਰੇ ਆਪਣੇ ਵਾਲਿਆਂ ਨੇ ਵੀ ਲਾਏ ਹੋਏ ਫਲਾਂ ਵਾਲੇ ਸਰਬਣ ਲਾਏ ਹੋਏ ਆ ਇੱਥੇ ਲਾਏ ਨਹੀਂ ਹੋਏ ਅਤੇ ਬਾਈ ਮੇਰਾ ਨੰਬਰ ਹੈ 98780-6703 ਅਤੇ ਆਪਾਂ 2 ਮਹੀਨਿਆਂ ਨੂੰ ਛੱਡ ਰਹੇ ਹਾਂ ਜੋਬ ਜੀ ਅਤੇ ਚੰਗੇ ਤੁਹਾਨੂੰ ਵੀਡੀਓ ਦਿਖਾਇਆ ਕਰਾਂਗੇ ਵੀ ਚੰਗੀਆਂ ਚੀਜ਼ਾਂ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਮਤਲਬ ਜਿਹੜੇ ਤੁਸੀਂ ਪਰਿਵਾਰ ਨਾਲ ਬੈਠ ਕੇ ਦੇਖ ਸਕੋ ਅਤੇ ਕੋਈ ਚੰਗਾ ਮੈਸੇਜ ਆ ਸਕੇ ਉਹ ਕਰਾਂਗੇ ਅੱਗੇ ਬਾਈ ਕਿਸੇ ਨੇ ਨਵਾਂ ਚੈਨਲ ਬਣਾਉਣਾ ਹੁੰਦਾ ਜਦੋਂ ਮਰਜ਼ੀ ਬੇਫਿਕਰ ਕਾਲ ਕਰ ਲਿਓ ਅਤੇ ਜੇ ਕਈ ਵਾਰ ਨਾ ਚੱਕਿਆ ਜਾਵੇ ਵੋਇਸ ਮੈਸੇਜ ਕਰ ਦਿਓ ਕੋਸ਼ਿਸ਼ ਰਹਿੰਦੀ ਹੈ ਵੀ ਹਰ ਇੱਕ ਵੀਰ ਦਾ ਜਵਾਬ ਦਿੱਤਾ ਜਾਵੇ ਮੈਂ ਆਪਦੀ ਇੱਕ ਮਤਲਬ ਆਪਦਾ ਇੱਕ ਕੰਮ ਵੀ ਸਟਾਰਟ ਕਰਨ ਜਾ ਰਹੇ ਹਾਂ ਆਪਾਂ ਉਹ 'ਚ ਆਪਾਂ ਇਕੱਲੇ ਪੇਜ ਵਾਰੀ ਲੋਕਾਂ ਨੂੰ ਜਾਣਕਾਰੀ ਦਿਆ ਕਰਾਂਗੇ ਪੇਜ ਸੰਭਾਲਿਆ ਕਰਾਂਗੇ ਵੱਡੇ ਵੱਡੇ ਜਿਹੜੇ ਵੀਰ ਆਪਣੇ ਨਵੇਂ ਪੇਜ ਬਣਾਉਂਦੇ ਨੇ ਅਤੇ ਮੈਨੂੰ ਇਹ ਹੁੰਦਾ ਬਾਈ ਜੀ ਇਹ ਤੋਂ ਇਨਕਮ ਆਉਂਦੀ ਆ ਕੋਈ ਨਹੀਂ ਦੱਸਦਾ ਆਪਾਂ ਦੱਸਦੇ ਹਾਂ ਅਤੇ ਉਹੀ ਇਨਕਮ ਦੇ ਅੱਜ ਤੁਸੀਂ ਦੇਖ ਲਓ ਪੋਜ਼ੀਟਿਵ ਰਿਜ਼ਲਟ ਨੇ ਵੀ ਆਪਾਂ ਇੱਕ ਕਨਾਲ ਲਾਉਣ ਲਈ ਬੂਟੇ ਅੱਜ ਕਿਰਪਾ ਨਾਲ ਲਾ ਰਹੇ ਹਾਂ ਅਤੇ ਸਾਰੇ ਦੋਸਤ ਮਿੱਤਰ ਮੈਂ ਕਹਿੰਦਾ ਇੱਥੇ ਯੂਟਿਊਬ ਫੇਸਬੁੱਕ 'ਤੇ ਵੀਡੀਓ ਬਣਾਓ ਪਰ ਚੰਗੀਆਂ ਵੀਡੀਓ ਬਣਾਓ ਜਿਹੜੀਆਂ ਚੀਜ਼ਾਂ ਲੋਕ ਦੇਖ ਸਕਣ ਕਿਸੇ ਨੇ ਵੀ ਪੇਜ ਬਾਰੇ ਮੈਂ ਇੱਥੋਂ ਜਾਣਕਾਰੀਆਂ ਲੈ ਸਕਦਾ ਮੇਰਾ 98780-6703 ਮੇਰਾ ਨੰਬਰ ਹੈ ਜੀ ਅਤੇ ਮੈਨੂੰ ਵਟਸਐਪ ਮੈਸੇਜ ਜ਼ਿਆਦਾ ਕਰਿਓ ਕਾਲ ਕਈ ਵਾਰ ਨਾ ਬਾਈ ਬੈਂਕ 'ਚੋਂ ਉਨੇ ਪਿੱਕ ਨਹੀਂ ਹੁੰਦੀ ਜਾਂ ਉਸ ਕਰਕੇ ਕਈ ਵਾਰ ਪ੍ਰੋਬਲਮ ਰਹਿ ਜਾਂਦੀ ਹੈ ਪਰ ਕੋਸ਼ਿਸ਼ ਕਰਿਓ ਵੀ ਜੇ ਕਿਸੇ ਨੂੰ ਵੀ ਜਾਣਕਾਰੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੈ ਤਾਂ ਮੇਰੇ ਨਾਲ ਸੰਪਰਕ ਕਰ ਲਓ ਬੂਟੇ ਲਾਓ ਵੱਧ ਤੋਂ ਵੱਧ ਮੋਰਨਿੰਗ ਵਾਈਜ ਕਰਨ ਲਈ ਤਿੰਨ ਸਿਸਟਮਾਂ ਦੇ ਅੱਜ ਮੈਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਕਈ ਵਾਰ ਗਰਮੀ ਹੁੰਦੀ ਆ ਆਪਣੇ ਵਰਗਾ ਹੀ ਡੇਕ ਦੇ ਥੱਲੇ ਬਹਿੰਦਾ ਜਿਵੇਂ ਦਰੱਖਤ ਲੱਗਿਆ ਹੋਊਗਾ ਜਿਵੇਂ ਦਰੱਖਤ ਆਪਾਂ ਲਾਵਾਂਗੇ ਅਤੇ ਤਾਂ ਹੀ ਆਪਾਂ ਦਰੱਖਤ ਥਾਂ ਦਾ ਆਨੰਦ ਮਾਣ ਸਕਦੇ ਅੱਜ ਤਾਂ ਆਪਣੇ ਕੋਲ ਪਾਣੀ ਹੈਗਾ ਜੀ ਕੱਲ੍ਹ ਨੂੰ ਪਾਣੀ ਵੀ ਨਹੀਂ ਰਹਿਣਾ ਪਾਣੀ ਵੀ ਕਰ ਪਾਣੀ ਜਿਹੜੇ ਮਿੱਤਰ ਪਾਣੀ ਦਾ ਅਤੇ ਉੱਥਾਂ ਦਾ ਖਿਆਲ ਰੱਖਦੇ ਨੇ ਸਭ ਨੂੰ ਉਮਰਾਂ ਲੰਮੀਆਂ ਵਾਸਤੇ ਇਹੀ ਸਾਰੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਵੀ ਕੁਦਰਤ ਨਾਲ ਜੁੜੇ ਹੋਏ ਕੋਈ ਭਾਈ ਸਹਾਇਤਾ ਹੁੰਦੀ ਹੈ ਪਿੰਡ ਬਾਰੇ ਉਹ ਆਪਣੇ ਨਾਲ ਜਿਹੜਾ ਕੁਛ ਮਰਜ਼ੀ ਸ਼ੇਅਰ ਕਰ ਦਿਓ ਬਈ ਯਾਰ ਸਾਰੇ ਨਾ ਦੋਸਤਾਂ ਮਿੱਤਰਾਂ ਨਾਲ ਤਾਂ ਜੋ ਵੱਧ ਤੋਂ ਵੱਧ ਹੋਰ ਵੀ ਆਪਣੇ ਤੋਂ ਦੋਸਤ ਮਿੱਤਰ ਪ੍ਰੇਰਿਤ ਹੋਣ ਸੁਬਹਾ ਸੁਬਹਾ ਵਾਲੀ ਵੀਡੀਓ ਜਿਹੜਾ ਬੰਦਾ ਕਹਿੰਦਾ ਦੇਖੇ ਪੁੱਠੀਆਂ ਸਿੱਧੀਆਂ ਵੀਡੀਓ ਦਾ ਆਪਾਂ ਬਹੁਤ ਦੇਖਦੇ ਹਾਂ ਅਤੇ ਇਹ ਵੀ ਆਪਣੀ ਵੀਡੀਓ ਦੇਖੇ ਤਾਂ ਸੁਬਹਾ ਸੁਬਹਾ ਬਹੁਤ ਵਧੀਆ ਉਪਰਾਲਾ ਵੀ ਹਰਦੇਵ ਮਾਨ ਬਾਈ ਸਾਡੇ ਬਹੁਤ ਵੱਡੇ ਵੀਰ ਨੇ ਇਹ ਅਤੇ ਮੇਰੇ ਮਾਮਾ ਜੀ ਲੱਗਦੇ
ਹੋਰ ਵਾਲੇ ਤੋਂ ਬਾਈ ਹੋਰਾਂ ਦੀ ਪ੍ਰੇਰਨਾ ਸਾਰੇ ਮਿੱਤਰਾਂ ਦੀ ਧੰਨਵਾਦ। ਇਹ ਵੀਰ ਗੁਰੀ ਮੇਰਾ ਚਾਚੇ ਦਾ ਬੇਟਾ, ਇਹ ਮੇਰੇ ਨਾਲ ਹੁੰਦਾ ਜੀ ਕੈਮਰੇ ਵਿੱਚ, ਕਈ ਵਾਰ ਮਿਲਾਉਣ ਦੀ ਕੋਸ਼ਿਸ਼ ਕੀਤੀ ਆ, ਕਈ ਵਾਰ ਲਾਈਵ ਘੱਟ ਹੁੰਦੇ ਜਾਂ ਨਾਲ ਨਹੀਂ ਹੁੰਦੇ, ਪਰ ਮੇਨ ਇਹੀ ਹੁੰਦੇ ਨੇ ਆਪਣਾ ਮਤਲਬ ਚੈਨਲ ਆ ਜਿਹੜਾ ਸਾਰਾ ਵੀਡੀਓ ਵਗੈਰਾ ਹੁੰਦਾ। ਠੀਕ ਆ ਮਿੱਤਰੋ, ਧੰਨਵਾਦ। ਬਸ ਦੋ ਟੋਏ ਰਹਿ ਗਏ ਜੀ, ਉਮੀਦ ਵੀ ਖੱਤੀ ਬਾਈ ਨੂੰ ਮਿਲ ਕੇ ਰੱਖੀਏ, ਇਸ ਤੋਂ ਬਹੁਤ ਬੰਦਾ ਲਿਆਉਣਾ ਕੰਮ ਤੋਂ ਘੱਟ ਤੋਂ ਆਪ ਲੈਂਦੇ ਹਾਂ, ਅਤੇ ਕਰਦੇ ਹਾਂ ਸਾਰੇ। ਠੀਕ ਆ ਮਿੱਤਰੋ, ਧੰਨਵਾਦ। ਬਹੁਤ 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 ਮਿੱਤਰ ਜੁੜੇ ਅੱਜ, ਕੋਸ਼ਿਸ਼ ਕਰਾਂਗੇ ਚੰਗੀਆਂ ਚੀਜ਼ਾਂ ਲਈ ਆਪਾਂ ਲਾਈਵ ਹੋਇਆ ਕਰਾਂਗੇ, ਮਾੜੀ ਚੀਜ਼ ਲਈ ਆਪਾਂ ਹੁੰਦੇ ਨਹੀਂ, ਕੋਸ਼ਿਸ਼ ਇਹ ਰਹੂਗੀ ਕਿ ਰੱਬ ਸੱਤ ਬਖਸ਼ੇ, ਚੰਗੀ ਚੀਜ਼ ਆਪਾਂ ਤੁਹਾਨੂੰ ਦਿਖਾਈਏ, ਚੰਗੀ ਚੀਜ਼ ਹੀ ਤੁਹਾਨੂੰ ਪੇਸ਼ ਕਰੀਏ। ਗੁਰਜੀਤ ਮਾਨ ਬਾਈ, ਰਜਿੰਦਰ ਕੰਬੋਜ, ਸ਼ਿੰਗਾਰਾ ਸਿੱਧੂ, ਹਰਜਿੰਦਰ ਸਿੰਘ ਭੰਗਲ, ਮੰਗਲ ਕੁਮਾਲੀਆ, ਪ੍ਰਦੀਪ ਜੱਸੜ, ਬਹੁਤ ਮਿੱਤਰ ਜੁੜ ਰਹੇ ਨੇ। ਚਲੋ 10 ਮਿੰਟ ਹੋਰ, ਜਿਹੜੇ ਦੋ ਟੋਏ ਰਹਿੰਦੇ ਨੇ ਬਾਈ, ਜੇ ਕਿਸੇ ਨੇ ਲਾਇਆ ਹੋਇਆ ਨਾ ਕੋਈ ਬਾਗ ਲਾਇਆ 1-2 ਸਾਲ ਪਹਿਲਾਂ ਜਿਹੜਾ ਕਾਮਯਾਬ ਹੋ ਗਿਆ ਹੋਵੇ, ਤਾਂ ਮੈਨੂੰ ਜ਼ਰੂਰ ਬਾਈ ਫੋਟੋਆਂ ਭੇਜ ਦਿਓ 9780-60-03, ਅਤੇ ਮੈਨੂੰ ਰਾਏ ਵੀ ਦਿਓ ਬਾਈ ਕਿ ਵੀ ਆਪਾਂ ਬੂਟੇ ਲਾਈਏ ਵੀ, ਅਤੇ ਆਪਾਂ ਅਗਲੇ ਸਾਲ ਨੂੰ ਕਹੀਏ ਵੀ ਯਾਰ ਬਾਈ ਉੱਧਰ ਲਾਈਵ ਹੋਈ ਸੀ, ਬੂਟੇ ਲਾਉਣ ਲਈ ਕਾਮਯਾਬ ਇੱਕ ਵੀ ਨਹੀਂ ਹੋਇਆ। ਮੈਂ ਚਾਹੁੰਦਾ ਵੀ ਆਪਣਾ ਫੇਲ ਨਾ ਹੋਵੇ ਕੰਮ, ਬੜੀ ਰਹੇ ਪ੍ਰੇਮ ਸਿੱਧੂ, ਜਗਦੀਪ ਸਿੰਘ, ਲਾਲ ਸਿੰਘ, ਸੀਪਾ ਸੀਪਾ ਬਾਈ, ਪ੍ਰਦੀਪ ਸੰਘੇੜਾ, ਮਿੱਤਰ ਜੁੜੇ ਹਰਜਿੰਦਰ ਸਿੰਘ, ਮਨਦੀਪ ਸਿੰਘ ਮਨਾਲ, ਸ਼੍ਰੀ ਕੁਮਾਰ ਡੇਲੂ, ਲਵ ਕਰਨਵੀਰ ਮਾਨ, ਚੰਨ ਸਿੰਘ, ਸਾਰੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਜਿਹੜੇ ਜੁੜੇ ਹੋਏ ਨੇ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਕਰਨ ਦਾ ਬਹੁਤ ਮਸਾਲਾ ਹੈ ਕੰਮ, 5 ਫੁੱਟ ਡੂੰਘੇ ਪੱਟਿਆ ਉਹ ਫੁੱਟ ਭਰਾਂਗੇ। ਆਪਾਂ ਦੁਬਾਰੇ ਦੁਬਾਰੇ ਤਾਂ ਦੱਸ ਰਹੇ, ਕਈ ਮਿੱਤਰ ਹਜੇ ਦੁਬਾਰੇ ਜੁੜੇ ਹੋਏ ਨੇ। ਬਾਕੀ ਡੀ ਐੱਸ ਆਰ ਸਿੱਧੀ ਗੁਲਾਲ ਕੀਤੀ ਹੋਈ ਹੈ, ਤੁਹਾਨੂੰ ਭਾਰਤ ਭੁਪਿੰਦਰ ਸਿੱਧੂ ਚੰਨ ਸਿੱਖੂ ਜੀ ਥੱਲੇ ਰੋਡ ਨਿਕਲਦੇ ਨੇ, ਆਪਣੇ ਥੱਲੇ ਰੋਡਾਂ ਵਾਲੀ ਧਰਤੀ ਹੈ, ਕੋਈ ਮਤਲਬ 3 ਫੁੱਟ ਤੋਂ ਥੱਲੇ ਨਾ ਜ਼ਿਆਦਾ ਉਪਜਾਊ ਨਹੀਂ ਹੈਗੀ। ਇੱਕ ਵੈਸੇ ਜਿਹੜਾ ਕਾਨੂੰਨ ਹੁੰਦਾ, ਇੱਕ ਥੋੜ੍ਹੀ ਜਾਣਕਾਰੀ ਲਈ ਵੀ ਦੱਸ ਦਈਏ, ਮਤਲਬ 3 ਫੁੱਟ ਤੱਕ ਆਪਾਂ ਟੋਆ ਪੱਟ ਸਕਦੇ ਹਾਂ ਬਿਨਾਂ ਅਪਰੂਵਲ ਤੋਂ, ਅਤੇ ਆਪਾਂ 2 ਫੁੱਟ ਉਹ ਭਰਾਂਗੇ ਆਪਾਂ ਜਿਹੜਾ ਪੱਟਿਆ, ਆਪਾਂ ਕੋਈ ਮਤਲਬ ਇਹ 'ਚੋਂ ਕੋਈ ਉਹ ਨਹੀਂ ਕੱਢ ਰਹੇ। ਊਂ ਜੇ ਤੁਸੀਂ ਵੀ ਕਦੇ ਮਿੱਟੀ ਚੱਕਣੀ, ਆਪਾਂ 3 ਫੁੱਟ ਤੱਕ ਦਾ ਜਿਹੜਾ ਆਪਣਾ ਹੱਕ ਹੁੰਦਾ ਧਰਤੀ 'ਤੇ, ਉਸ ਤੋਂ ਨੀਚੇ ਸਰਕਾਰ ਦਾ ਹੁੰਦਾ, ਅਤੇ ਅੱਜ ਕੱਲ੍ਹ ਭਾਈ ਨਵੀਂ ਸਰਕਾਰ ਆਈ ਹੈ ਅਤੇ ਬੱਚਤ ਰੱਖਿਆ ਕਰੋ। ਕਈ ਵਾਰ ਆਪਾਂ ਮਿੱਟੀ ਵੱਧ ਚੱਕ ਲੈਂਦੇ, ਆਪਾਂ ਤਾਂ ਚੱਲ ਉੱਥੇ ਰਪਾਉਣੀ, ਆਪਾਂ ਤਾਂ ਲੈ ਕੇ ਨਹੀਂ ਜਾ ਰਹੇ ਕਿਤੇ, ਇਹ ਚੀਜ਼ ਦਾ ਵੀ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ। ਅਤੇ ਨੰਦਾ ਹਰਦੇਵ ਬਾਈ ਜੀ, ਮੇਰਾ ਨੰਬਰ ਹੈਗਾ 9780-60-63, 9780-60-63। ਫੁੱਟਵਾ ਰਹਿ ਗਿਆ ਜੀ, ਵਧੀਆ ਟਾਈਮ ਨਾਲ ਪੱਟੇ ਗਏ, ਆਪਾਂ ਵੀ 9:30 ਤੋਂ ਪਹਿਲਾਂ ਬੈਂਕ ਪਹੁੰਚ ਜਾਂਦੇ। ਠੀਕ ਆ ਮਿੱਤਰੋ, ਧੰਨਵਾਦ ਜੁੜਨ ਲਈ, ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਨੂੰ, ਧੰਨਵਾਦ ਜੀ। ਵਿਸ਼ਨੂੰ ਬਿਸ਼ਨੋਈ ਬਾਈ, ਅਮਰਜੀਤ, ਰਜਿੰਦਰ ਮਾਨ, ਸਿੱਧੂ, ਸੰਦੀਪ, ਗੌਰਵ ਸ਼ਰਮਾ, ਸੰਦੀਪ ਸਿੰਘ, ਮੱਖਣ ਸਿੰਘ, ਸਨੀ ਭੁੱਲਰ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਗਮੀਤ ਸਰਾਂ, ਗੈਰੀ ਗੁਰਪ੍ਰੀਤ, ਪਰਵਿੰਦਰ ਸਿੰਘ ਸਿੱਧੂ, ਸੋਨੂੰ ਪਾਠਕ, ਭਿੰਦਰ ਸੰਧੂ, ਚਾਨਣ ਸਿੰਘ, ਗੁਰਬਾਜ ਸਿੰਘ, ਸੋਨੂੰ ਹੰਨਾ, ਬਾਈ ਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਜੁੜਨ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਹਰ ਇੱਕ ਬੰਦੇ ਕੋਲ ਪਹੁੰਚ ਜੇ, ਵੀ ਰੁੱਖ ਆਪਾਂ ਲਾਈਏ ਵੱਧ ਤੋਂ ਵੱਧ, ਕੋਸ਼ਿਸ਼ ਕਰੀਏ। ਧੰਨਵਾਦ ਬਾਈ ਜੀ, ਧੰਨਵਾਦ ਮਿੱਤਰੋ ਸਾਰਿਆਂ ਜੁੜਨ ਲਈ।